ਪਟਿਆਲਾ ਡੀਸੀ ਦਫ਼ਤਰ ਦੇ ਬਾਹਰ ਨਸ਼ੇ 'ਚ ਟੱਲੀ ਹੋਏ ਇੱਕ ਪੰਜਾਬ ਪੁਲਿਸ ਮੁਲਾਜ਼ਮ ਦੀ ਵੀਡੀਓ ਵਾਇਰਲ ਹੋਈ ਹੈ, ਜਿਸ 'ਚ ਉਸਨੇ ਮਹਾਰਾਣੀ ਪ੍ਰਨੀਤ ਕੌਰ ਅਤੇ SSP ਪਟਿਆਲਾ ਉੱਪਰ ਧੱਕਾ ਕਰਨ ਦੇ ਦੋਸ਼ ਲਗਾਏ ਨੇ। ਉਸਨੇ ਦੁਖੀ ਹੋ ਕੇ ਵਿੱਕੀ ਗੌਂਡਰ ਤੇ ਰਾਜੂਆਣਾ ਵਾਂਗ ਹਥਿਆਰ ਚੁੱਕਣ ਦੀ ਵੀ ਧਮਕੀ ਦਿੱਤੀ। ਮਹਾਰਾਣੀ ਕਰਾ ਰਹੀ ਆ, ਸਿਆਸੀ ਦਬਾਅ ਕਰ ਰਹੇ ਆ। ਪਹਿਲਾਂ ਪਰਸਨ ਨਾਲ ਦਰਜ ਹੋਇਆ, ਜੇ ਪਰਸਨ ਦਰਜ ਕਰਾਇਆ ਤਾਂ ਹੁਣ ਸਿਆਸੀ ਦਬਾਅ ਪੈ ਰਹੇ ਆ। ਇੱਥੋਂ ਡੀਜੀ ਤੇ SSP ਬਦਲ ਜਾਣਾ, ਨਹੀਂ ਤਾਂ ਮੈਨੂੰ ਰਾਜੋਂ ਵਾਲਾ ਕੰਮ ਕਰਨਾ ਪਊਗਾ। ਦੁਖੀ ਹੋ ਕੇ ਕਿਸੇ ਪੁਲਿਸ ਮੁਲਾਜ਼ਮ ਵੱਲੋਂ ਨਸ਼ੇ 'ਚ ਟੱਲੀ ਹੋ ਕੇ ਇਸ ਤਰ੍ਹਾਂ ਦੀ ਧਮਕੀ ਦੇਣ ਦੀ ਘਟਨਾ ਬਹੁਤ ਹੀ ਮੰਦਭਾਗੀ ਹੈ। ਫਿਲਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, ਸਪੋਕਸਮੈਨ TV।